साहब जी फाइनल होता ना चोर ही आ बस सौ रुपया साढ़े कश्मीर सिंह चेयरमैन पहली कबड्डी के उ सौ रुपया रविंदर सिंह गरेवाल पहली कबड्डी के उ गुरजीत सिंह जी गीढ़े बल्ली में पहली कबड्डी एक सौ रुपये के मान हो तीन सौ रुपया पहला जरा खिलाड़ी डेढ़ पट लगेगा नोट कर लियो जी रविंद्र गरेवाल बल्ली पहली कबड्डी के सौ रुपया सौ रुपया गुरजीत सिंह जी गिड्डी बल्लियो एक सौ रुपया कश्मीर सिंह चेयरमैन मार्केट कमेटी एक्स जगराओ उधर हरप्रीत कौके वाला मेरा भीर बछेत उत्ते पुज्या जसप्रीत डाक्टर साहब जगदीप दे बई जी वो आख रहे कि सौ सौ के माण कर रहे हैं आप पहले पैर के डेढ़ सौ रुपया मेरी मुठ्ठी में पहुंच चुके हैं मेजर सिंह जी भैणी साहब वो भी स्टेज से बैठे ने तीन सौ रुपया पहली कबड्डी से होगा जिहड़ा खिडारी पहला डेढ़ पॉइंट लवेगा तीन सौ रुपये के मान सम्मान किए जाने ने गुरजीत सिंह गिड्डी उन्होंने बोले सौ रुपये के मान ने सौ रुपया साढ़े भाई जी कश्मीरा सिंह जी सौ रुपया साढ़े भाई रविंद्र सिंह जी गरेवाल तीन सौ रुपया लग्या लवी लवी आप अगली कबड्डी लवी की कबड्डी के उत्ते आप सरपंच एक मिनट रोकला शमी मैच रोक भी रही लवी एक बंदा मेरे को भेजी अपने पिंड का यार पहला तो पैसे वास्ते एक बंदा भेजू दोनों टीमों का साडी बेट का खिडारी भी दोनों टीम का एक बंदा मेरे को आज भी आ डेढ़ पॉइंट का लिख लो आ जा आजा भज के आ भज के आज चार सौ रुपया फड़ पहला लवी का पहली कबड्डी के उत्ते लग्या होया सी ठीक है ना हाँ जी हाँ जी ढोल वाला भीर कितने आ टीमों रुक जा जे शमी रुक जा भीरे जान पहचान करो टीम लैन पकवा रहा फाइनल मैच है भाई बड़की यार गुरजीत जी गिड्डा उन्होंने भी धन्यवाद कर रहे दो मिनट मैच रोक के आज के मुख्य मेहमान अमेजर सिंह भैणी खिलाड़ियों जाया पहचान कर समय दो मिनट मैच रोक के टीमों लाइनअप करा लो अज के मुख मेहमान मेजर सिंह जी भैणी गुरजीत सिंह जी गीडा आत्मा सिंह जी सिखो जरा सिंह राज झंडी साडा भाई जी गुरप्रीत लगनाण में बैठा वो कहता कि अमरू के हर जफे के उ सौ सौ के जोड़े मान दिए जाने ने गुरप्रीत सिंह लबनान में बैठा साड़ा वीर वो आखता कि हर पिंड के आप जिन्हें भी अंबरू जफे लावेगा उन्ने सौ सौ के मान जोड़े दिते जाने ने धन्यवाद करते असी विशेष तौर पर उत्थे ही साडे कश्मीरा सिंह जी मार्केट चेयरमैन मार्केट कमेटी एक्स जगराओ उन्होंने वालों सौ रुपया जी हर कबड्डी पवेगी ही सौ रुपया साढ़े सत्कार योग धन्यवाद करता दानी सज्जना की दो सौ रुपये के मान सम्मान हो जिहड़ा खिडारी होर कबड्डी पावेगा उधर जान पहचान जिहड़ी की जा रही है एक साडी बेंदड़े खिडारी लाओ जी चमकौरा कौरा जिन्हें भी जफे लावेगा गिद्दर पिंडी वाला जसप्रीत कौके कैलगरी वाला मेरा भी आखता कि उन्हें सौ सौ के मान जोड़े दिते जाने ने सागता आपका जगदीप डाक्टर तय करना भी जिन्हें भी जोड़े जफे लावेगा कौरा सा भी जसप्रीत कौके वाला कैलगरी में रहता क्योंकि एन आर ए भीर का बहुत व्डा सहयोग है मेरे भी कबड्डी कप्पा के लिए सौ सौ के जोड़े मान दिते जाने ने उधर अमरू जे जफा लाओ जसप्रीत कौके कैलगरी वाला आखता कि मेरे बिल्ली अमरू लेवे सौ सौ के मान होने ने आप दो खिडारी ने चुने साढ़े भी जसप्रीत कैलगरी वाले ने कौंकिया पेंडा मेरे वीर
ਵੀ ਦੋਨਾਂ ਖਿਡਾਰੀਆਂ ਵਿੱਚ ਜਿਹੜਾ ਵੀ ਅੰਕ ਲਵੇਗਾ ਉਹਨੇ 100-100 ਦੇ ਮਾਣ ਦਿੱਤੇ ਜਾਣੇ ਨੇ। ਲੱਖਾਂ ਰੁਪਈਆ ਮੇਰੇ ਵੀਰ ਟੂਰਨਾਮੈਂਟ ਕਬੱਡੀ ਤੇ ਅੱਜ ਕਹਿੰਦੇ ਖਰਚ ਹੋ ਰਿਹਾ ਹੈ, ਕਿਉਂਕਿ ਮਾਂ ਖੇਡ ਕਬੱਡੀ ਜਿਹਨੂੰ ਮਾਂ ਦਾ ਦਰਜਾ ਦਿੱਤਾ ਜਾ ਰਿਹਾ ਅੱਜ ਆਲੇ ਦਰਜੇ ਦੀ ਕਬੱਡੀ ਪੈ ਰਹੀ ਹੈ। ਜਿਹੜੀ ਆਹ ਕਬੱਡੀ ਹੁਣ ਪਾਵੇਗਾ ਖਿਡਾਰੀ 200 ਰੁਪਇਆ ਹੋਵੇਗਾ ਇਸ ਕਬੱਡੀ ਦੇ ਉੱਤੇ। ਕਸ਼ਮੀਰਾ ਸਿੰਘ ਜੀ ਚੇਅਰਮੈਨ ਮਾਰਕੀਟ ਐਕਸ ਕਮੇਟੀ ਅਤੇ ਨਾਲ ਹੀ ਸਾਡੇ ਬਾਈ ਜੀ ਗੁਰਮੀਤ ਸਿੰਘ ਜੀ ਉਹਨਾਂ ਦੀ ਤਰਫੋਂ ਲੈ ਵੀ ਖਿਡਾਰੀ ਪਹਿਲੀ ਕਬੱਡੀ ਕਹਿੰਦੇ ਕਿ ਲਵੀ ਨੇ ਪਾਈ ਹੈ ਤੇ ਆਪਾਂ ਜਿਹੜੇ ਰੁਪਈਏ ਦੇਤੇ ਨੇ ਨੌਜਵਾਨ ਨੂੰ ਤੇ ਦੂਜੀ ਕਬੱਡੀ ਹੁਣ ਐਸ ਐਮ ਜਿਹਦੀਪੁਰੀ ਵਾਲਾ ਪਾਵੇਗਾ। ਇੱਥੇ ਆਇਆ ਤੂੰ, ਇੱਥੇ ਬੈਠ, ਤੂੰ ਇੱਥੇ ਬੈਠ, ਥੱਲੇ ਬਹਿ ਜਾ। ਲਓ ਜੀ ਉਧਰ ਜਸਪ੍ਰੀਤ ਕੌਕੇ ਕਹਿੰਦੇ ਗਰੀਬ ਵਾਲਾ ਆਖਦਾ ਕਿ ਜਿੰਨੇ ਵੀ ਚਮਕੌੜਾ ਜੱਫੇ ਲਾਵੇਗਾ ਤੇ 100-100 ਦੇ ਮਾਣ ਹੋਣਗੇ। ਇੱਧਰ ਅਮਰੂ ਜਿੰਨੇ ਜੱਫੇ ਲਾਵੇਗਾ ਉਨੇ ਮੇਰੇ ਵੀਰੋ ਕੈਲਗਰੀ ਵਾਲਾ ਜਸਪ੍ਰੀਤ ਦਾ 100-100 ਰੁਪਏ ਦੇ ਮਾਣ ਹੋਵੇਗੀ। ਨੰਦੂ ਦੀ ਕਬੱਡੀ ਦੇ 200 ਰੁਪਇਆ ਮੇਰੀ ਮੁੱਠੀ ਦੇ ਵਿੱਚ ਆ। ਕਸ਼ਮੀਰਾ ਸਿੰਘ ਜੀ ਨਾਲ ਗੁਰਜੀਤ ਸਿੰਘ ਜੀ ਗਿੱਡੀ ਉਹਨਾਂ ਗਿੱਡੀ ਉਹਨਾਂ ਦੀ ਤਰਫੋਂ ਗੀਟਾ ਉਹਨਾਂ ਦੀ ਤਰਫੋਂ 100 ਰੁਪਇਆ ਹੋਵੇਗਾ। ਨੰਦੂ ਦੀ ਕਬੱਡੀ ਦੇ ਉੱਤੇ ਲੱਗੇ ਹੋਏ ਮਾਜ ਦੇ ਕੱਫੇ ਨੇ। ਇੱਧਰ ਪਈ ਹੋਈ ਕਬੱਡੀ ਜੇ ਚਮਕੌੜਾ ਜੱਫੇ ਲਾਉਂਦਾ ਜਸਪ੍ਰੀਤ ਕੌਕੇ ਕੈਲਗਰੀ ਵਾਲਾ ਕਹਿੰਦਾ 100-100 ਦੇ ਮਾਣ ਨੇ, ਪਰ ਨੰਦੂ ਤੇ ਚਮਕੌੜਾ, ਚਮਕੌੜਾ ਤੇ ਨੰਦੂ ਹੋ ਗਈ। ਆਹ ਲੈ ਵੀ ਨੰਦੂ ਦਾ 200 ਰੁਪਇਆ ਵਾ। ਜਨੀਤਪੁਰੀ ਵਾਲਾ ਅੰਕ ਆਪਣੀ ਟੀਮ ਦੇ ਹਿੱਸੇ ਜੁੜ ਚੁੱਕੇ ਹੈ। ਉਹਦਾ ਜਸਪ੍ਰੀਤ ਕੌਕੇ ਕਲਾ ਕੈਲਗਰੀ ਵਿੱਚ ਵਸਿਆ ਮੇਰੇ ਵੀਰੋ। ਇੱਧਰ ਕਹਿੰਦੇ ਕਿ ਸਿੱਪਾ ਪੀੜ ਪੈਂਦਾ ਨੌਜਵਾਨ ਦਾ, ਸਿੱਪੇ ਦੀ ਪਈ ਹੋਈ ਕਬੱਡੀ। ਚੱਲ ਵੀ ਨੌਜਵਾਨਾਂ ਸਿੱਪੇ ਆਪਾਂ ਫਿਰ ਕਬੱਡੀ ਫਾਈਨਲ ਮੈਚ ਨੂੰ ਚੋਣ ਆ ਮੇਰੇ ਵੀਰੋ ਕਿ ਫਸ ਗਏ ਨੇ ਮੈਚ, ਫਸ ਗਈਆਂ ਕੁੰਡੀਆਂ। ਬਾਹਰ ਬੈਠੀ ਲੋਕੀ ਗੱਲਾਂ ਇਹੋ ਕਰਦੇ ਕਿ ਟੀਮਾਂ ਦੋਨੋਂ ਚੰਗੀਆਂ, ਬਾਹਰ ਬੈਠੇ ਲੋਕੀ ਗੱਲਾਂ ਇਹੋ ਕਰਦੇ ਕਿ ਟੀਮਾਂ ਦੋਨੋਂ ਚੰਗੀਆਂ, ਦੋਨੋਂ ਟੀਮਾਂ ਚੰਗੀਆਂ ਨੇ, ਜਿੱਤਾਂ ਹਾਰਾਂ ਹੋਣੀਆਂ ਨੇ। 51,000 ਤੇ ਇੱਕ ਐਲ ਈ ਡੀ ਕੌਣ ਜਿੱਤ ਕੇ ਲੈ ਕੇ ਜਾਂਦਾ ਤੇ ਦੂਜਾ ਨਮਕ 41,000 ਰੁਪਇਆ, ਇੱਕ ਐਲ ਈ ਡੀ ਕੌਣ ਜਿੱਤ ਕੇ ਲੈ ਕੇ ਜਾਂਦਾ, ਸਮੇਂ ਦੀਆਂ ਬਾਤਾਂ ਹੋਣੀਆਂ ਨੇ। ਇੱਧਰ ਪਈ ਹੋਈ ਕਬੱਡੀ ਬੱਡੂ ਵਾਲੀ ਆ ਘਗਨਾ, ਜੇ ਚਮਕੌੜਾ ਜੱਫਾ ਲਾ ਦੇਵੇ, ਪਰ ਦੂਜੇ ਪਾਸੇ ਦਵਿੰਦਰ ਆ ਬੜਾ ਵੱਢ ਖਾਣਾ ਜਾਫੀ ਆ, ਪਰ ਬੱਡੂ ਵੀ ਤਜਰਬੇ ਕਰ ਖਿਡਾਰੀ ਆ ਘਗਨਾ ਬੱਡੂ ਵਾਲੀ ਆ, ਇੱਕ ਇੱਕ ਦਾ ਵਾਧਾ ਹੋਰ ਕਰਦਾ ਹੋਇਆ। ਜਿਲ੍ਹੇ ਵਿੱਚ ਸਾਡੇ ਸਤਿਕਾਰ ਜੋ ਜਸਪ੍ਰੀਤ ਕੌਕੇ ਮੇਰਾ ਵੀ ਕੈਲਗਰੀ ਵਿੱਚ ਵੱਸਦਾ ਧੰਨਵਾਦ ਕਰਦੇ, ਨਾਲ ਗੁਰਜੀਤ ਸਿੰਘ ਜੀ ਕੀਟਾ, ਨਾਲ ਜਗਦੀਪ ਸਿੰਘ ਡਾਕਟਰ ਹੋਣਾ ਵੀ ਧੰਨਵਾਦ ਕਰਦੇ ਅਸੀਂ। ਜਿਹੜੀ ਟੀਮ ਗਿੱਦੜਵਿੰਡੀ ਦਾ ਪਿੰਡ ਵਾਲੀ ਸਾਈਡ ਆ ਜੀ, ਜਿਹੜੀ ਟੀਮ ਜਲੀਦਪੁਰੀ ਦਾ ਟੈਂਕੀ ਵਾਲੀ ਸਾਈਡ ਆ ਜੀ ਨੋਟ ਕਰ ਲਿਓ, ਜਿਹੜੀ ਟੀਮ ਗਿੱਦੜਵਿੰਡੀ ਦੀ ਉਹ ਟੀਮ ਆਪਣੇ ਪਿੰਡ ਵਾਲੀ ਸਾਈਡ ਤੇ ਜਿਹੜੀ ਟੀਮ ਜਲੀਦਪੁਰੀ ਦੀ ਆਪਣੇ ਟੈਂਕੀ ਵਾਲੀ ਸਾਈਡ। ਨਛੱਤਰ ਸਿੰਘ ਜੀ ਗਾਲੇਵਾਲ ਅਤੇ ਰਾਜਨ ਵਾਲੀ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਅਸੀਂ ਵਿਸ਼ੇਸ਼ ਤੌਰ ਤੇ, ਨਾਲ ਸਾਡਾ ਵੀ ਰੂਪਾ। ਇੱਧਰ ਕਹਿੰਦੇ ਕਿ ਨੰਦੂ ਫਿਰ ਸਿੱਖ ਸਰਦਾਰ ਪਾਉਂਦਾ ਹੋਇਆ ਕਬੱਡੀ, ਕਹਿੰਦੇ ਕਿ ਜਨੇਤਪੁਰੀ ਤਰਫੋਂ ਇੱਧਰ ਪਈ ਹੋਈ ਕਬੱਡੀ ਫਾਈਨਲ ਮੈਚ ਨਿਚੋੜ ਆ ਮੇਰੇ ਵੀਰੋ, ਪਰ ਦੂਜੇ ਪਾਸੇ ਚਮਕੌੜਾ, ਪਰ ਜਸਪ੍ਰੀਤ ਕੌਕੇ ਕਲਾ ਵਾਲਾ ਕੈਲਗਰੀ ਵਿੱਚ ਵੱਸਦਾ ਮੇਰਾ ਵੀ ਆਖਦਾ ਕਿ ਜਿੰਨੇ ਵੀ ਕੌੜਾ ਜੱਫਾ ਲਾਵੇ ਉਹਨੇ 100-100 ਦੇ ਮਾਣ ਨੇ, ਉਧਰ ਜਿੰਨੇ ਅਮਰੂ ਜੱਫੇ ਲਾਵੇ ਉਧਰ 100-100 ਦੇ ਮਾਣ ਨੇ। ਪਰ ਆਹ ਲਵੀ ਕਹਿੰਦੇ ਗਿੱਦੜਵਿੰਡੀ ਪੈਂਡਾ ਨੌਜਵਾਨ ਦਾ ਅਸਵੇਂ ਖੇਡ ਮੈਦਾਨ ਵਿੱਚ ਪਾਉਂਦਾ ਹੋਇਆ ਕਬੱਡੀ, ਅਮਰੂ ਲਾ ਜੱਫਾ ਫਿਰ 100 ਰੁਪਇਆ ਦਬਾਵਾਂ ਤੋਂ ਜਸਪ੍ਰੀਤ ਕੌਕੇ ਵਾਲੇ ਦਾ ਕੈਲਗਰੀ ਵਿੱਚ ਵੱਸਦਾ। ਪਰ ਆ ਹਿੰਦਾ ਮਲਕ ਪਿੰਡ ਵਾਲਾ ਮੇਰੀ ਵੀਰੋ ਵਾਹ, ਪਰ ਲਵੀ ਅਸਵੇਂ ਅੰਕ ਆਪਣੀ ਟੀਮ ਦੇ ਹਿੱਸੇ ਜੁੜ ਚੁੱਕੇ ਹੈ। ਇੱਧਰ ਹਰਪਾਲ ਸਿੰਘ ਜੀ ਸਾਡੇ ਫੌਜੀ ਸਾਹਿਬ ਜੀ ਉਹਨਾਂ ਬੋਲੀਓ ਲਵੀ ਲਈ 100 ਰੁਪਇਆ ਵਾ, ਲੈ ਵੀ ਗਿੱਦੜਵਿੰਡੀ ਵਾਲਾ ਖਿਡਾਰੀ, ਕਿਹੜਾ ਗਿੱਦੜਵਿੰਡੀ ਵਾਲਾ ਖਿਡਾਰੀ, ਆਹ 100 ਰੁਪਇਆ ਫੜ ਵੀ ਲਵੀ ਦਾ। ਹੈਪੀ ਹੀਰੋ ਤੇ ਰਵਿੰਦਰ ਗਰੇਵਾਲ ਧੰਨਵਾਦ ਕਰਦੇ ਆ ਜੀ, ਬਹੁਤ ਵਧੀਆ ਮੈਚ ਨੰਦੂ ਐਸ ਐਮ ਫਿਰ ਕਬੱਡੀ ਪਾਉਂਦਾ ਹੋਇਆ, ਬਹੁਤ ਤਕੜਾ ਮੈਚ ਖੇਡਿਆ ਜਾ ਰਿਹਾ। ਪਰ ਡਬਲ ਟੱਚ ਯਾਨੀ ਕਿਹੜਾ, ਅੱਛਾ ਲੈ ਵੀ ਹੈਪੀ ਹੀਰੋ ਤੇ 100 ਰੁਪਇਆ ਜਸਪ੍ਰੀਤ ਕੌਕੇ ਸਾਡਾ ਵੀਰ, 300 ਰੁਪਇਆ ਹੋ ਗਿਆ ਜੇ ਹੰਤਾ ਜੱਫਾ ਲਾ ਦੇਵੇ, 300 ਰੁਪਇਆ, 100 ਰੁਪਇਆ ਹੈਪੀ ਹੀਰੋ, 200 ਰੁਪਇਆ ਹੈਪੀ ਹੀਰੋ ਤੇ 100 ਰੁਪਇਆ ਜਸਪ੍ਰੀਤ ਕੌਕੇ ਸਾਡਾ ਵੀ ਮੇਰੇ ਕੋਲ ਖੜਾ। ਜੇ ਹਿੰਦਾ ਜੇ ਹਿੰਦਾ ਮਲਕ ਵਾਲਾ ਜੱਫਾ ਲਾ ਦੇਵੇ ਤਾਂ ਤੇਜੀ ਵੱਲੋਂ 200 ਰੁਪਇਆ ਹੋਵੇਗਾ, ਇਹ ਨੋਟ ਕਰ ਲਿਓ ਜੀ। ਗੁਰਜੀਤ ਸਿੰਘ ਜੀ ਗਿੱਡਾ ਉਹ ਆਖਦੇ ਕਿ ਜੇ ਅਮਰੂ ਜੱਫਾ ਲਾ ਦੇ ਮੇਰੇ ਵੱਲੋਂ 100-100 ਦੇ ਮਾਣ ਦਿੱਤੇ ਜਾਣੇ ਨੇ। ਇੱਧਰ ਜੇ ਹੰਤਾ ਜੱਫਾ ਲਾਉਂਦਾ ਹੈਪੀ ਹੀਰੋ ਵੱਲੋਂ ਤੇ ਨਾਲ ਸਾਡੇ ਜਸਪ੍ਰੀਤ ਕੌਕੇ ਵਿੱਚ ਵੱਸਦਾ, ਉਹ ਕਹਿੰਦਾ ਵੀ 300 ਰੁਪਇਆ ਹੋਵੇਗਾ। ਇੱਧਰ ਪਈ ਹੋਈ ਕਬੱਡੀ ਨੰਦੂ ਦੀ,
ਜਸ਼ਪਰ ਸਿੰਘ ਜੀ ਗਰੇਵਾਲ ਆਖ ਰਹੇ ਕਿ ਜੇਕਰ ਅੰਮ੍ਰਿਤ ਜੱਫਾ ਲਾ ਦੇਵੇ 100 ਰੁਪਇਆ ਹੋਵੇਗਾ। ਨਾਲ ਹੀ ਸਾਬਕਾ ਸਰਪੰਚ ਗੁਰਬਖਸ਼ ਸਿੰਘ ਜੀ, ਨਾਲ ਸਰਪੰਚ ਹੇਬਰਾ ਸਿੰਗਲਾ ਜੀ, ਸਾਰੇ ਸਤਿਕਾਰਯੋਗ ਨੇ ਧੰਨਵਾਦ ਕਰਦੇ। ਚੱਲ ਵੀ ਅੰਮ੍ਰਿਤ ਸਿੰਘ ਜੀ ਬੜੇ ਆਏ ਹੋਏ ਨੇ, ਵਾਹ ਜੇ ਜੱਫਾ ਲਾ ਕੇ ਦਿਖਾ ਦੇਵੇ ਤਾਂ ਹੁਣੇ ਮਾਜ ਗੱਫੇ ਵੱਡੇ ਜਾਣੇ ਨੇ। ਇੱਧਰ ਤੇਜੀ ਸਾਡਾ ਵੀ ਆਖ ਰਿਹਾ ਵੀ ਜੇ ਅੰਮ੍ਰਿਤ ਜੱਫਾ ਲਾ ਦੇਵੇ 200 ਰੁਪਇਆ ਹੋਵੇਗਾ, ਤੇ ਨਾਲ ਇੱਧਰ ਹਿੰਦਾ ਜੀ ਜੱਫਾ ਲਾ ਦੇਵੇ ਤੇਜੀ ਬਲ ਕੇ 200 ਰੁਪਇਆ। ਪਰ ਇਸ ਵੇਲੇ ਵੀਰੇ ਬੰਬ ਆ ਲੈ ਵੀ ਕਿਹੜਾ 200 ਰੁਪਇਆ ਹਿੰਦੇ ਤੇ ਲੱਗਿਆ ਸੀ ਨਾ, ਆ ਲੈ ਵੀ ਹਿੰਦਿਆ ਤੇਜੀ ਦਾ 200 ਰੁਪਇਆ ਤੇਰੇ ਲਈ ਹੈ। ਧੰਨਵਾਦ ਕਰਦੇ ਆ ਖਿਡਾਰੀ ਵੀ, ਆਪ ਆਪਣੇ ਪੈਸੇ ਸਾਂਭ ਲਿਓ। ਹਾਂਜੀ ਜੇ ਅੰਮ੍ਰਿਤ ਜੱਫਾ ਲਾਵੇ ਜਗਰੂਪ ਸਿੰਘ ਕਲੇ 200 ਰੁਪਇਆ ਹੋਵੇਗਾ, ਜੇ ਹਾਂਤਾ ਜੱਫਾ ਲਾਉਂਦਾ ਇੱਧਰ ਸਾਡਾ ਵੀ ਹੈਪੀ ਹੀਰੋ ਨਾ ਜਸਪ੍ਰੀਤ ਕਹੂੰਗੇ ਕੈਲਗਰੀ ਵਾਲਾ 300 ਰੁਪਇਆ ਮੇਰੀ ਮੁੱਠੀ ਦੇ ਬੈਠਾ, ਮੈਂ ਵੀ ਹਾਂਤਿਆ ਤੇਰੇ ਦਿਲ ਆ ਗਿਆ ਲਾ ਜੱਫਾ। ਫਿਰ ਇੱਧਰ ਬੱਡੂ ਵਾਲਿਆ ਘੱਗਰਾ ਕਬੱਡੀ ਕਬੱਡੀ ਕਰਦਾ ਹੋਇਆ ਹਾਂਤੇ ਦੀ ਕਬੱਡੀ ਜੱਫਾ ਲਾਵੇਗਾ 300 ਰੁਪਏ ਮਾਨ ਹੋਣਗੇ, ਪਰ ਘੱਗਰਾ ਬੱਡੂ ਵਾਲੀ ਆ ਅੱਜ ਆਪਣੀ ਟੀਮ ਦੇ ਹਿੱਸੇ ਜੁੜ ਕੇ ਹੈ। ਅੰਮ੍ਰਿਤ ਜੇ ਜੱਫਾ ਲਾ ਦੇਵੇ 200 ਰੁਪਇਆ ਮੇਰੀ ਮੁੱਠੀ ਦੇ ਬੈਠਾ, ਧੰਨਵਾਦ ਕਰਦੇ ਅਸੀਂ। 100 ਰੁਪਇਆ ਭੁੱਪਾ ਕਹਿੰਦਾ ਮੇਰੇ ਵੱਲੋਂ 300 ਤੁਸਤ ਹੈ, 100 ਰੁਪਇਆ ਜਸਪ੍ਰੀਤ ਸਾਡਾ ਵੀ ਕੌਕਿਆਂ ਵਾਲਾ। ਪਰ ਇਸ ਸਮੇਂ ਕਹਿੰਦੇ ਮਿੰਦੀ ਜੱਫਾ ਲਾਉਣ ਦੀ ਕਰਦਾ ਹੋਇਆ ਲਗਲ, ਪਰ ਲਵਲੀ ਕਿੱਤਰ ਬਿੰਡੀ ਵਾਲੀ ਪਈ ਹੋਈ ਕਬੱਡੀ ਮੇਰੇ ਵੀਰੋ, ਹਾਂ ਖੜਕਾ ਦੜਕਾ ਹੁੰਦਾ ਕਿ ਕੋਠੇ ਉੱਤੇ ਡੱਬੀਆਂ ਨੇ, ਮਾਰ ਕੇ ਚਪੇੜਾ ਪੁੱਛਦਾ ਵੀ ਦੱਸ ਤੇਰੇ ਕਿੱਥੇ ਕਿੱਥੇ ਵੱਜੀਆਂ ਨੇ, ਤਾੜੀਆਂ ਮਾਰ ਦਿਓ ਮਾਰ ਦਿਓ ਤਾੜੀਆਂ। ਵਾਹ ਜੀ ਵਾਹ, ਲਾ ਜੱਫਾ ਅੱਗ ਆਪਣੀ ਟੀਮ ਦੇ ਹਿੱਸੇ ਜੁੜਦਾ ਹੋਇਆ। ਜਨੀਤਪੁਰੀ ਅਸਮੀ ਮਿੰਦੀ ਇੱਕ ਇੱਕ ਦਾ ਵਾਧਾ ਹੋਰ ਕਰਦਾ ਹੋਇਆ। ਚੱਲ ਵੀ ਨੰਦੂ ਸਿਆਂ ਪਾ ਪੀੜ ਕਬੱਡੀ, ਇੱਧਰ ਖੇਡ ਮੈਦਾਨ ਦੇ ਵਿੱਚ ਪਈ ਹੋਈ ਕਬੱਡੀ ਮੁੰਡੇ ਦੀ, ਸਾਡੇ ਬਾਈ ਹੈਪੀ ਹੀਰੋ ਨਾਲ ਸਾਡਾ ਵੀ ਜਸਪ੍ਰੀਤ ਕਹੂੰਗੇ, ਉਹ ਆਖਦਾ ਕਿ ਜੇਕਰ ਸਾਡਾ ਜੱਫਾ ਲਾਵੇਗਾ 200 ਰੁਪਇਆ ਬਾਅਦ ਸਵਾਲ ਹੋਵੇਗਾ। 300 ਹੋ ਗਿਆ ਹੰਦੇ ਲਾ ਜੱਫਾ, 300 ਰੁਪਇਆ ਹੋ ਗਿਆ ਹੰਦੇ ਲਾ ਜੱਫਾ, 300 ਰੁਪਏ ਦੀ ਗੱਲ ਹੋਵੇਗੀ। ਆ ਚੁੰਬੜ ਗਿਆ ਹੰਤਾ, ਇੱਥੇ ਰੱਖ ਨੰਦੂ ਤੇ ਹੰਤਾ, ਹੰਤਾ ਤੇ ਨੰਦੂ, ਨੰਦੂ ਤੇ ਹੰਤਾ, ਹੰਤਾ ਤੇ ਨੰਦੂ ਹੋ ਗਈ ਹੈ, ਹੰਦੇ ਨੇੜੇ ਨੇ। ਵਾਹ, ਪਰ ਨੰਦੂ ਅੰਕ ਆਪਣੀ ਟੀਮ ਦੇ ਹਿੱਸੇ ਜੁੜ ਚੁੱਕੇ ਹੈ। ਸੌ ਰੁਪਇਆ ਅਮਰਿੰਦਰ ਸਿੰਘ ਜੀ ਹੀਰੋ ਬੱਲੀਓ, ਜੇ ਅੰਮ੍ਰਿਤ ਜੱਫਾ ਲਾ ਦੇਵੇ 300 ਰੁਪਇਆ, ਅੰਮ੍ਰਿਤ ਤੇਰਾ ਮੇਰੇ ਕੋਲ ਪਹੁੰਚਿਆ ਹੋਇਆ। ਜਿਹੜਾ ਹੰਤਾ ਜੱਫਾ ਲਾਵੇਗਾ ਤਾਂ 300 ਰੁਪਇਆ ਹੋ ਚੁੱਕਿਆ ਵਾ ਹੈਪੀ ਹੀਰੋ ਦੀ ਤਰਫੋਂ, ਨਾਲ ਜਸਪ੍ਰੀਤ ਕਹੂੰਗੇ 400 ਰੁਪਇਆ ਹੋ ਗਿਆ ਜੇ ਹੰਤਾ ਜੱਫਾ ਲਾ ਦੇਵੇ। ਰੁਪਿੰਦਰ ਸਿੰਘ ਗਰੇਵਾਲ ਉਹਨਾਂ ਵੱਲੋਂ 100 ਰੁਪਇਆ, 400 ਰੁਪਇਆ ਹੋ ਗਿਆ ਜੇਕਰ ਹੰਤਾ ਜੱਫਾ ਲਾ ਦੇਵੇ। ਮੈਂ ਵੀ ਹੰਤਾ ਬੱਡੂ ਵਾਲੀ ਜੱਫਾ ਲਾ ਦੇ 400 ਰੁਪਇਆ ਦਵਾ ਦੂੰ ਮੈਂ। ਇੱਧਰ ਬਹੁਤ ਵਧੀਆ ਮੈਚ, ਬੱਡੂ ਵਾਲਿਆ ਘਗੜਾ ਕਬੱਡੀ ਪੌਲੀ ਬਣ ਚੁੱਕੀ ਹੈ, ਬਹੁਤ ਤਕੜੇ ਮੈਚ ਖੇਡੇ ਜਾ ਰਹੇ ਨੇ। ਪਰ ਆਹ ਦਾ ਦਵਿੰਦਰ ਨਾਮ ਮੇਰੇ ਵੀਰਿਓ, ਕਿੱਧਰ ਬੱਡੀ ਪਿੰਡ ਬੜਾ ਵੱਢ ਖਾਣਾ ਜਾਫੀ ਹੈ, ਪਰ ਅੰਕ ਧਾਬੀ ਆਪੇ ਟੀਮ ਦੇ ਹਿੱਸੇ ਲੱਖਾਂ ਅੰਕ ਜੋੜਦਾ ਹੋਇਆ। ਸਾਬਕਾ ਸਰਪੰਚ ਗੁਰਬਖਸ਼ ਸਿੰਘ ਜੀ ਵਧਾਈ ਦੇ ਪਾਤਰ ਨੇ, ਨਾਲ ਸਰਪੰਚ ਹੇਮਰਾ ਸਿੰਗਲਾ ਜੀ, ਸਮੁੱਚੀ ਕਮੇਟੀ ਸਤਿਕਾਰਯੋਗ ਆ, ਕੋਈ ਕਮੇਟੀ ਬੜੀ ਸਿਰੇ ਦੀ ਆ ਮੇਰੇ ਵੀਰਿਓ, ਬੜੀ ਸਤਿਕਾਰਯੋਗ ਨੇ। ਜੇ ਅੰਮ੍ਰਿਤ ਜੱਫਾ ਲਾ ਦੇਵੇ 300 ਰੁਪਇਆ ਮੇਰੇ ਕੋਲ ਆ, ਲਾ ਵੀ 500 ਰੁਪਇਆ, 100 ਰੁਪਇਆ ਲਾਓ ਜੀ, 500 ਰੁਪਏ ਦੀ ਗੱਲ ਹੋਵੇਗੀ ਜੇਕਰ ਅੰਮ੍ਰਿਤ ਹੁਣ ਜੱਫਾ ਲਾਵੇਗਾ। ਨਾ ਸਾਰੇ ਗੁਰਜੀਤ ਸਿੰਘ ਜੀ ਗੀਟਾ ਉਹਨਾਂ ਵੱਲੋਂ ਮਾਇ ਦੇ ਗੱਫੇ ਵੰਡੇ ਜਾ ਰਹੇ ਨੇ, ਧੰਨਵਾਦ ਕਰਦੇ ਅਸੀਂ। ਲਾਓ ਜੀ, ਜੇ ਅੰਮ੍ਰਿਤ ਜੱਫਾ ਲਾ ਦੇਵੇ, ਜੇ ਹਿੰਦਾ ਜੱਫ ਲਾ ਦੇਵੇ, ਤੀਜੀ ਵੱਲੋਂ ਇੱਕ 100 ਰੁਪਇਆ ਹੋਰ ਭੇਜਿਆ ਗਿਆ, 200 ਰੁਪਇਆ ਜੇ ਸਾਡਾ ਬਾਈ ਹਿੰਦਾ ਜੱਫਾ ਲਾ ਦੇਵੇ। ਇੱਧਰ ਸਾਡਾ ਵੀ ਰਵਿੰਦਰ ਗਰੇਵਾਲ ਨਾਲ ਹੈਪੀ ਹੀਰੋ ਨਾਲ ਜਸਪ੍ਰੀਤ ਕਹੂੰਗੇ, ਹੰਤੇ ਦੀ ਕਬੱਡੀ ਜੱਫੇ ਦੇ ਉੱਤੇ ਕਾਫੀ ਮਾਜ ਗੱਫੇ ਲੱਗੇ ਹੋਏ ਨੇ, ਪਰ ਇੱਧਰ ਨੰਦੂ ਕਬੱਡੀ ਕਬੱਡੀ ਕਰਦਾ ਹੋਇਆ। ਇੱਧਰ ਲਾ ਵੀ ਹੰਤਿਆ ਜੱਫੇ ਲੱਗੇ, ਰੇਡ ਪੁਆਇੰਟ ਲੱਗੇ, ਰੁਪਈਏ ਲੱਗੇ ਹੋਏ ਨੇ, ਹਾਂ ਬੱਲੇ ਬੱਲੇ ਹੋ ਗਈ ਆ, ਇੱਥੇ ਰੱਖ ਇੱਥੇ ਰੱਖ, ਆਏ ਹਾਏ ਵਾਹ। ਇਹਨੂੰ ਕਹਿੰਦੇ ਨੇ ਕਬੱਡੀ ਮੇਰੀ ਵੀਰਿਓ, ਪਟਾਕੇ ਪੈਂਦੇ ਨੇ, ਕਾਕੇ ਖੇਂਦੇ ਨੇ, ਲੱਗੀ ਹੋਈ ਰੌਣਕ ਅੱਜ ਰਾਹੂਆ ਦੀ ਧਰਤੀ ਦੀ ਉੱਤੇ। ਅੰਮ੍ਰਿਤ ਲਾ ਜੱਫਾ 500 ਰੁਪਇਆ ਦਵਾ ਦੂ ਤੈਨੂੰ ਮੈਂ, ਵਾਹ 500 ਰੁਪਏ ਦੇ ਮਾਨ ਸਮਾਨ ਹੋਣਗੇ ਸਾਡਾ ਵੀ ਜਸਪ੍ਰੀਤ ਕੌਂਕੀ ਵਾਲਾ, ਧੰਨਵਾਦ ਕਰਦੇ। ਕੈਲਗਰੀ ਵਿੱਚ ਵਸਦੇ ਨਾਲ ਗੁਰਜੀਤ ਸਿੰਘ ਜੀ ਗੀਟਾ, ਸਾਡੇ ਸਤਿਕਾਰਯੋਗ ਨੇ। ਇੱਧਰ ਲਵੀ ਪਾਈ ਹੋਈ ਕਬੱਡੀ ਕਿੱਧਰ ਮਿੰਡੀ ਪਿੰਡ ਵਾਲੇ ਦੀ, ਪਰ ਦੂਜੇ ਪਾਸੇ ਬੱਲਾ ਗਾਲ ਵਾਲਾ ਕਹਿੰਦਾ ਕਿ ਡਬਲ ਟੱਚ ਹੈ, ਜੇ ਹਿੰਦਾ ਜੱਫਾ ਲਾ ਦੇਵੇ ਆਹ ਸਾਡਾ ਬਈ ਤੇਜੀ ਕਹਿੰਦਾ 200 ਰੁਪਇਆ ਮੇਰੇ ਵੱਲੋਂ ਆ ਬਾਈ, 500 ਰੁਪਇਆ ਹੋ ਗਿਆ ਜੀ, ਵਾਹ ਜੀ ਵਾਹ।
ਸਾਡੀ ਬੇਨਤੀ ਆ ਵੀਰੇ ਸਾਡੇ ਹੈਪੀ ਹੀਰੋ ਜੀ ਨਾਲ ਬਿਲਕੁਲ ਅਤੇ ਨਾਲ ਹੀ ਸਾਡਾ ਜਸਪ੍ਰੀਤ ਕੌਂਕੇ ਮੇਰਾ ਵੀ ਕੈਲਗਰੀ ਵਿੱਚ ਰਹਿੰਦਾ ਉਹ ਕਹਿੰਦਾ ਵੀ ਅੰਮ੍ਰਿਤ ਤੇ ਚਮਕੌੜਾ ਜਿੰਨੇ ਵੀ ਜੱਫੇ ਲਾਉਣਗੇ ਉਹਨੇ 100-100 ਦੇ ਮਾਣ ਦਿੱਤੇ ਜਾਣੇ ਨੇ 500-500 ਰੁਪਏ ਕਰ ਦਈਏ ਜੀ ਜੇ ਮਿੰਦੀ ਦਾ ਗੁਰਜੀਤ ਗੀਟਾ ਕਹਿੰਦਾ ਮੇਰੇ ਬਲੀਓ 500 ਰੁਪਇਆ ਜਸਪ੍ਰੀਤ ਕੌਂਕੇ ਕੈਲਗਰੀ ਵਾਲਾ ਕਹਿੰਦਾ ਜੇ ਅੰਮ੍ਰਿਤੇ ਇੱਧਰ ਚਮਕੌੜਾ ਜੱਫੇ ਲਾਉਂਦੇ ਆ ਹੁਣ 500-500 ਰੁਪਇਆ ਹੁਣ 500-500 ਚਲਾ ਦੋ ਕੁਛ ਨੀ ਹੁੰਦਾ ਹੈਗਾ ਲਓ ਜੀ ਉੱਥੇ ਜੱਫਾ ਪੈ ਗਿਆ ਤਾੜੀਆਂ ਮਾਰ ਦਿਓ ਆਹ ਲਓ ਜੀ ਅੰਮ੍ਰਿਤ ਦਾ 500 ਰੁਪਇਆ 300 ਰੁਪਇਆ ਆ ਹੋ ਗਿਆ ਬਾਜੀ ਵਾ ਆਹ ਲਓ ਜਸਪ੍ਰੀਤ ਦਾ 500 ਮੇਰੇ ਕੋਲ ਪਹੁੰਚ ਗਿਆ 300 ਦਾ ਆਹ ਅੰਮ੍ਰਿਤ ਦਾ 800 ਰੁਪਇਆ ਵਾ ਅਮਰੂ ਜੀ ਨੇ ਪੂਰੇ ਬਾਅਦ 800 ਰੁਪਇਆ ਲਓ ਜੀ ਉੱਧਰ ਲੱਗ ਗਿਆ ਜੱਫਾ ਦੇ ਸੰਗਤਪੁਰੀ ਆ ਜੱਸਾ ਇੱਕ ਇੱਕ ਦਾ ਵਾਧਾ ਹੋਰ ਕਰਦਾ ਹੋਇਆ ਇਹ 1100 ਰੁਪਇਆ ਹੋ ਗਿਆ ਜੀ ਕੀਤੇ ਆ ਜੀ ਇਹ ਲੈ ਵੀ ਹਿੰਦਿਆ 1100 ਰੁਪਇਆ ਹੋ ਗਿਆ ਤੇਜੀ ਸਾਡਾ ਬਾਈ ਤੇ ਨਾਲ ਸਾਡਾ ਬਾਈ ਰਵਿੰਦਰ ਸਾਰੇ ਸਤਿਕਾਰਯੋਗ ਨੇ ਨਾਲ ਹੈਪੀ ਲੈ ਵੀ 1100 ਰੁਪਇਆ ਹੋ ਗਿਆ ਤੇਰੇ ਤੇ ਜੇ ਜੱਫਾ ਲਾ ਕੇ ਦੁਕਾਨ ਮੈਂ 1100 ਰੁਪਏ ਦੇ ਮਾਰ ਸਮਾਰ ਕੀਤੇ ਜਾਣਗੇ ਇੱਥੇ ਰੱਖ ਆਹ 1100 ਰੁਪਏ ਦੀ ਗੱਲ ਹੋ ਗਈ ਲੈ ਵੀ ਤੇ ਹਿੰਦਾ ਇੱਥੇ ਰੱਖ ਵਾਹ ਵਾਹ ਕਾਕੇ ਖੇਡੇ ਨੇ ਇੱਥੇ ਰੱਖ ਆਹ ਲੈ 1100 ਰੁਪਏ ਜੱਫਾ ਪੈ ਗਿਆ ਜੱਫਾ 1100 ਦਾ ਜੱਫਾ ਪੈ ਗਿਆ ਨਾ 1100 ਦਾ ਆਹ ਲੈ ਫੜ 1100 ਰੁਪਇਆ ਕਿਰਾ ਹਿੰਦੀ ਦਾ ਇਹ ਆਹ ਫੜ ਕੇ 1100 ਰੁਪਏ ਹਿੰਦੀ ਦਾ ਵਾਹ ਜੀ ਵਾਹ ਆਹ ਜਿਹੜਾ ਮੇਰੇ ਵੀਰ ਦਾ 200 ਰੁਪਇਆ ਮੇਰੀ ਮੁੱਠੀ ਦੇ ਵਿੱਚ ਹੈ ਵੀਰੇ ਫੜਨਾ ਮੈਂ ਤੇਰਾ ਨਾਂ ਬੋਲ ਦਿੰਦਾ ਕਿਉਂਕਿ ਕਈ ਵਾਰੀ ਉਰੇ ਪਰੇ ਪੈਸੇ ਹੋ ਜਾਂਦੇ ਨੇ ਮੈਂ ਬਾਅਦ ਚ ਹਾਂ ਉਹਦੇ ਹਿੰਦੇ ਤੇ ਲਾ ਦਈਏ ਹਾਂ ਠੀਕ ਆ ਜੱਪ ਕੀ ਸਮਾਪਤ ਹੋ ਗਈ ਟੀਮ ਰੂਮੀ ਵਾਲਾ ਬੱਸ ਵਾਲੇ ਵੀਰ ਦਾ ਧੰਨਵਾਦ ਕਰਦੇ ਅਸੀਂ ਮਿੰਦੀ ਨੂੰ ਦੇ ਦੇ ਵੀਰੇ 100 ਰੁਪਇਆ ਮੈਚ ਦੀ ਖਾਤੇ ਤੋਂ ਲੇਟ ਆਇਆ ਯਾਰ ਬੋਲੀ ਦਾ ਜਾਣਾ ਯਾਰ ਮੈਂ ਚੱਲ ਕੋਈ ਨੀ ਹੁਣ ਅਗਲੇ ਸਾਲ ਮਿਲਾਂਗੇ ਆਪਾਂ ਠੀਕ ਆ ਮਿੰਦੀ ਆਹ ਜਨੇਪੁਰੇ ਵਾਲਾ ਕਿੱਥੇ ਆ ਵੀਰੇ ਆ ਪੈਸਾ ਲੈ ਜਾਓ ਜਨੇਪੁਰੇ ਵਾਲੇ ਆਪਣੇ ਸਾਰੇ ਗੁਰਜੀਤ ਸਿੰਘ ਜੀ ਗਿੱਡੇ ਦਾ ਧੰਨਵਾਦ ਕਰਦੇ ਹੈਪੀ ਹੀਰੋ ਦਾ ਸਾਰੇ ਮੇਰੇ ਵੀਰਾਂ ਦਾ ਧੰਨਵਾਦ ਕਰਦੇ ਅਸੀਂ ਵਿਸ਼ੇਸ਼ ਤੌਰ ਤੇ ਆ ਪੈਸੇ ਵੀਰੇ ਇਹਨਾਂ ਦੇ ਸਾਰਿਆਂ ਦੇ ਦੇ ਦਿਓ ਕਿਉਂਕਿ ਅਸੀਂ ਹਿਸਾਬ ਕਿਤਾਬ ਪੂਰੀ ਕਰੀ ਗਏ ਆ ਸਮੁੱਚੀ ਕਮੇਟੀ ਦਾ ਇੱਕ ਵਾਰੀ ਫੇਰ ਹੈਪੀ ਹੀਰੋ ਸਾਡਾ ਵੀ ਹਰਪਾਲ ਸਿੰਘ ਜੀ ਫੌਜੀ ਸਾਹਿਬ ਰੂਪਾ ਮੇਰਾ ਵੀਰ ਰਾਂ ਰਾਜੂ ਨਿੱਜੀ ਰੇੜ ਵਾਲਾ ਨਿਰਮ ਸਿੰਘ ਜੀ ਨੰਬਰਦਾਰ ਸਾਡੇ ਸਤਿਕਾਰਯੋਗ ਰਵਿੰਦਰ ਸਿੰਘ ਗਰੇਵਾਲ ਕਿੱਧਰ ਬਿੰਡੀ ਵਾਲਾ ਖਿਡਾਰੀ ਮੇਰੇ ਤੋਂ 100 ਰੁਪਇਆ ਹੋਰ ਲੈ ਜਾਵੇ ਆਹ ਹਿੰਦੇ ਦੇ ਮਾਲਕ ਵਾਲੇ ਹੈਪੀ ਹੀਰੋ ਵੱਲੋਂ ਹੋਰ 100 ਰੁਪਇਆ ਆਇਆ ਜੀ ਧੰਨਵਾਦ ਕਰਦੇ ਆ ਜੀ ਨੰਦੂ ਮੇਰਾ ਵੀਰ 100 ਰੁਪਇਆ ਫੜ ਦੇਵੇ ਸਾਡੇ ਵੀ ਕੁਲਵਿੰਦਰ ਤੋਂ ਤੁਹਾਡੇ ਬੰਦੇ ਨੂੰ ਵੀਰੇ ਪੈਸੇ ਫੜਾਈ ਗਿਆ ਮੈਂ ਨਾਲ ਦੀ ਨਾਲ ਆਹ ਜਗ੍ਹਾ ਖੱਟੇ ਪਰਨੇ ਵਾਲਾ ਫਿਰਦਾ ਹਿੰਦੇ ਆ ਦੇਖੋ ਇਹ ਤੋਂ ਪੁੱਛ ਨੰਦੂ ਵੀਰੇ 100 ਰੁਪਇਆ ਲੈ ਕੁਲਵਿੰਦਰ ਹਰਪਾਲ ਸਿੰਘ ਜੀ ਦਾ 100 ਰੁਪਇਆ ਜੀ ਆਪਾਂ ਹਾਂਜੀ ਹਰਪਾਲ ਸਿੰਘ ਜੀ ਫੌਜੀ ਸਾਹਿਬ ਦਾ 100 ਰੁਪਇਆ ਕਿੱਤੇ ਬਿੰਡੀ ਵਾਲਾ ਹੈਪੀ ਹੀਰੋ ਦਾ 100 ਰੁਪਇਆ ਹਿੰਦੀ ਲਈ ਹੈ ਧੰਨਵਾਦ ਕਰਦੇ ਅਸੀਂ ਹਾਂ ਹਾਂ ਹਿੰਦੀ ਨੂੰ ਦੇਤਾ ਜੀ ਆਪਾਂ ਹਿੰਦੇ ਮਲਕ ਦਾ 100 ਰੁਪਇਆ ਸਾਡਾ ਵੀ ਕੁਲਵਿੰਦਰ ਇਹਦੇ ਵੱਲੋਂ ਆ ਜੀ ਇਹ ਵੀ ਪੈਸੇ ਲੈ ਲਿਓ ਹਿਸਾਬ ਕਿਤਾਬ ਆਪਣਾ ਕਲੀਅਰ ਰੱਖੋ ਇਸ ਅੱਜ ਦੇ ਫਿੰਗਲ ਮਾਈਕ ਦੀ ਗੱਲ ਜਾਂ ਕੁਲਵਿੰਦਰ ਬੈਂਟ ਜਾਫੀ ਲੀਡਰ ਕਿਹੜਾ ਚੁਣਿਆ ਆਪਾਂ ਇਹ ਵੀ ਦੱਸ ਦਈਏ ਜਿਹੜਾ ਬੈਂਟ ਜਾਫੀ ਅਸੀਂ ਕੱਢਿਆ ਨੋਟ ਕਰ ਲਿਓ ਜੀ ਉਹ ਹੈਗਾ ਹਿੰਦਾ ਮਲਕ ਵਾਲਾ ਤਾੜੀਆਂ ਮਾਰ ਦਿਓ ਐਲ ਡੀ ਡੀ ਦਾ ਹੱਕਦਾਰ ਹੋ ਗਿਆ ਹਿੰਦਾ ਮਲਕ ਪਿੰਡ ਵਾਲਾ ਤੇ ਨਾਲੇ ਗਿੱਦਰ ਬਿੰਡੀ ਦਾ ਜਿਹੜਾ ਸੀ ਸੌਰੀ ਜਿਹੜਾ ਅਸੀਂ ਲੀਡਰ ਚੁਣਿਆ ਉਹ ਹੈਗਾ ਵੀਰੇ ਨੰਦੂ ਹਾਂਜੀ ਤਾੜੀਆਂ ਮਾਰਦੇ ਨੰਦੂ ਬੈਂਟ ਧਾਬੀਆਂ ਦੇ ਖੇਡ ਮੇਲੇ ਦਾ ਤੇ ਮਲਕ ਵਾਲਾ ਹਿੰਦਾ ਬੈਸਟ ਜਿਹੜਾ ਅੱਜ ਦੇ ਖੇਡ ਮੇਲੇ ਦਾ ਜਾਫੀ ਹੈ ਸੋ ਦੋਨੇ ਵਧਾਈ ਦੇ ਪਾਤਰ ਨੇ ਹਿੰਦਿਆ 100 ਰੁਪਇਆ ਕੁਲਵਿੰਦਰ ਤੋਂ ਲੈ ਜਾ ਫੜ ਕੇ ਸਾਡੇ ਵੀਰ ਤੋਂ ਇਸ ਅੱਜ ਦੇ ਮੈਚਾਂ ਦੀ ਗੱਲ ਸਾਰੇ ਸਾਡੇ ਜਸਪ੍ਰੀਤ ਕੌਂਕੇ ਵਾਲਾ ਕੈਲਗਰੀ ਵਿੱਚ ਵਸਦਾ ਵੀਰੇ ਵੀਰ ਦਾ ਧੰਨਵਾਦ ਕਰਦੇ ਅਸੀਂ ਬਹੁਤ ਮੈਚ ਦੇ ਗੱਫੇ ਵੰਡੇ ਨੇ
सारे भैरी साहब जी मेजर सिंह जी भैरी साहब स्टेज पर बैठे ने क्योंकि इन्हों का धन्यवाद करते क्योंकि फाइनल मैच लिए बैठे ने मेरे नामों की आपको बंट करनी है नसदा नूरी मेरा वीर पिंदी वर्गी कुन्नी वर्गी पिंदी वर्गी सारे सरकार जो ने धन्यवाद करो कुलविंदर जी इन्ना कुछ कहता मैं खिमे का जाचक जेकर किसी के खिलाफ कोई शब्द किया गया हो भी ना मैं थोड़ा अपना छोटा भी लकी ढट किसी भी जान पहचान का मोहताज नहीं इन्ना कुछ कहता खिमे का जाचक बुलाओ फतेह आखो गज के वाहेगुरु जी का खालसा वाहेगुरु जी की फतेह एक साढ़े कमेटी वाले भी रणबीर जी कहते भी ट्रालियां आप छड़ के जानिया ने कृपा करके कमेटी वाले मैंबर ने ट्रालियां लैके जासा वधिया कबड्डी का खिडारी है मुहरी वर्गे राज वर्गे सुखराज वर्गे घुने वर्गे भिंडी वर्गे फौजी चक्की साड़ा वीर मेरे आपो अपनिया ट्रालियां जेडे लै जो सोने स्टूडियो वाले भीर का भी धन्यवाद करते विशेष तौर पर जिन्हें हसीन पाले कैमरे च बंद किए ने आओ जी सरपंच साहब जी इनाम दे दिए आप गुरबाग सिंह जी हिमरा सिंगला जी सरपंच साहब जी तुम भी आप इनामों की वंड कर दिए साड़ी बेनती है सारी टीम नेड़े आ जा हाँ जी साड़ी बेनती है मेरे आप इनाम दे दिए पहला जरा मैच जी टीम पहली फर्स्ट रही है कुलविंदर भाई आ जाओ ना बैठ जा ऑपरेटर सद लिए अज के खेल मेले की संत का विशाखा सिंह जी की याद ताजा करते हुए जी ने फर्स्ट रही आ नछत्र सिंह जी गरेवाल वालों जी एल डी दी जाएगी अज की बैठी ऑपरेटर के लिए साड़ी बेनती है जीरतपुरा से गिरते बैठी मैं ग्राउंड इतने स्टेज पर आ जा साड़ी बेनती है मेरे फर्स्ट टीम जीरतपुरा की टीम जरा 58,000 असी परमजीत सिंह जी गरेवाल नाल जी बरक जी डॉक्टर कुलदीप मान जी धन्यवाद कर रहे जी के पत्रकार ने जी जी फर्स्ट का नाम दे दियो जी 51,000 रुपया जनेतपुरा फर्स्ट है जनेतपुरा फर्स्ट 51,000 रुपया दे दियो गिण के जी सीपा साड़ा भीर भीड़ वाला हाथ का संपर्क कर रहे सीपा वधिया कुटिया पाइया मेरे वीर ने स्टेज पर आ जाए मेरा भी सीपा जी टीम फर्स्ट है अज के खेड मेले की यह टीम जनेतपुर की टीम फर्स्ट है एक बार तारियां मार दो 51,000 रुपया तारियां मार दो जोर यार 51,000 रुपया फर्स्ट है भीरे किधर भी टीम साइड आ पूरी टीमें बधाई दी पात्र ने गुरजीत सिंह जी गिटे का धन्यवाद करते साडे वीर का जिन्होंने बहुत सारे मैच के गफ्फे वंडे ने सीपा साड़ा भी भीड़ वाला कृपा स्टेज से संपर्क कर लवे फर्स्ट टीम जनेतपुरा 51,000 रुपया दिता जा रहा है जिहड़ा बेस्ट जापीरेटर चुनिया वह हिंदा मलक वाला वधिया जफ्फे लाए ने वह बैट जाफी है जिहड़ा बेस्ट रेडर नंदू मेरे वीरियो जिहड़ा जनेतपुर वेले कबड्डियां पा रहा सी इंदगढ़ का खिडारी वह बैट धाबी चुनिया गया निंदो मेरा भीर कृपा करके मान सम्मान लै लो इस टीम तो सैकड़ टीम आ सरपंच साहब जी गिद्दर पिंडी बैटर आप बाद दे देंगे जी सैकड़ गिद्दर पिंडी का मान सम्मान कर दो साडे मित्र सिंह भैणी साहब नाल सबका सरपंच गुरबख्श सिंह जी नाल हिमरा सिंगला जी नाल ही साडे नरमल सिंह जी नंबरदार नाल ही साडे सतकारयोग धन्नवाद करदे अक्षवीरा सिंह जी गेली डेयरी वाला सारे सतकारयोग ने इनामों की वंड की जाना कुलदीप जी साडे वीर जी जी सैकड़ टीम 41,000 रुपया जो टीम मेरे वीरियो वो टीम मेरे गिद्दर पिंडी की है सो धन्यवाद करते हैं अज के खेड मेले का संत बाबा विशाखा सिंह जी की याद के जिहड़ा एक खेड मेला तीजा करवाया जा रहा है पूरे शानो शौकत समाप्त हो चुके हैं राजू न्यूजीलैंड वाले का धन्यवाद करते हैं विशेष तौर पर क्योंकि सारे सत्कार जो रविंदर सिंह जी साडे भी गरेवाल ना रूपा साडा वीर नाल कुलदीप जी नाल गेली डेयरी वाला सगले टीम को 41,000 रुपया एक बार ताड़िया मार दो दूजा बड़ा कप दिता जा रहा है हां क्योंकि ताड़िया मार दो क्योंकि मान सम्मान कप एवं जितने जाते मेरी वीर हाँ जी एलईडी दे दियो जी बैट जाफी हिंदा मलक वाले में सदो जी हिंदा मलक वाला नछत्र सिंह जी गरेवाल उन्हों वालों एलईडी दिखाई जा रही ने जी टीम फाइट जरा बैट जाफी चुनिया गया वो हिंदा मलक पिंड का उन्हें एलईडी दे दियो जी एक उस बाद एक निंदू को एलईडी दे दियो
ਨਿੰਦੂ ਨਿੰਦੂ ਆ ਜੀ ਨਿੰਦੂ ਬੈਠ ਤਾਂ ਵੀ ਅੱਜ ਦੇਖੇ ਨੇ ਮਿਲਿਆ ਤਾੜੀਆਂ ਮਾਰ ਦਿਓ ਜਾ ਕੇ ਤਾੜੀਆਂ ਕਿਹੜਾ ਰਾਗੀ ਆਖੇ ਨੇ ਮਿਲੇ ਦਾ ਮੋਟਰਸਾਈਕਲ ਜੀਤੂ ਹੈ ਵਧੀਆ ਸਿੱਖ ਸਰਦਾਰ ਸ਼ੇਰੇ ਨੇ ਜਿਵੇਂ ਮੇਰੇ ਵੀਰ ਆਪਣੇ ਪਿੰਡ ਦਾ ਨਾਂ ਚਮਕਾਇਆ ਉੱਥੇ ਨਿੰਦੂ ਇੰਦਗੜੀਏ ਨੇ ਵੀ ਨਾ ਸਾਡੇ ਵੀ ਜੱਸਾ ਸੰਗਤਪੁਰੇ ਵਾਲਾ ਵਧੀਆ ਜੱਫੀਆਂ ਦੇ ਜਿਹੜੀ ਗੱਲ ਕਰੀ ਹੈ ਅੱਜ ਦੇ ਖੇਡ ਮੇਲੇ ਦੇ ਉੱਤੇ ਧੰਨਵਾਦ ਕਰਦੇ ਦੂਜਾ ਜਿਹੜਾ ਜਾਫੀ ਮਾਲਕ ਪਿੰਡ ਦਾ ਹਿੰਦਾ ਮੇਰੇ ਵੀਰ ਉਹ ਬੈਟ ਜਾਫੀ ਜਿਹੜਾ ਚੁਣਿਆ ਗਿਆ ਹਿੰਦਾ ਵੀਰੇ ਮਾਲਕ ਵਾਲਾ ਜੀ ਜਾਫੀ ਹੈ ਜੀ ਉਹ ਬੈਟ ਜਾਫੀ ਚੁਣਿਆ ਗਿਆ ਖੇਡ ਮੇਲੇ ਦਾ ਤਾੜੀਆਂ ਮਾਰ ਦਿਓ ਜੀ ਨਾਲ ਕੁਲਦੀਪ ਮਾਨ ਜੀ ਦੇ ਪੱਤਰਕਾਰ ਨੇ ਪਰਮਜੀਤ ਗਰੇਵਾਲ ਜੀ ਨਸੀਬ ਬਰਕ ਜੀ ਕੱਲ ਅਖਬਾਰ ਦੇ ਸੁਨਹਿਰੀ ਪੰਨਿਆਂ ਤੇ ਰਾਜ ਰਹਿੰਦਾ ਨੇ ਵੀ ਜਿਹੜਾ ਟੂਰਨਾਮੈਂਟ ਰਾਓ ਵਾਲਾ ਕਿਹੜੀ ਟੀਮ ਜਿੱਤੀ ਹੈ ਬਾਜੀ ਵਾਲਾ ਧੰਨਵਾਦ ਕਰਦੇ ਹਾਂ ਵਿਸ਼ੇਸ਼ ਤੌਰ ਤੇ ਸਾਡੇ ਸਤਿਕਾਰ ਯੋਗ ਨੇ ਸਰਪੰਚ ਸਾਹਿਬ ਜੀ ਇੱਕ ਟਰਾਫੀ ਬੱਚੀ ਆ ਮੇਰਾ ਵੀ ਸਨਮਾਨ ਕਰਵਾ ਦਿਓ ਇੱਥੇ ਹੀ ਜੇ ਕੋਈ ਟਰਾਫੀ ਮਾੜੀ ਮੋਟੀ ਹੈਗੀ ਆ ਮੈਂ ਵੀ ਆਪਣਾ ਮਾਣ ਸਮਾਂ ਲੈ ਲੈਣਾ ਵੀ ਜਸੇ ਜੀ ਭੈਣੀ ਸਭ ਤੋਂ ਹਾਂਜੀ ਹਾਂਜੀ ਲੱਕੀ ਢਾਟਾ ਆ ਗਿਆ ਆਪਣਾ ਸਮਾਨ ਲੈਣ ਜਿਹਨਾਂ ਨੇ ਤਿੰਨ ਦਿਨ ਬਹੁਤ ਸੇਵਾਵਾਂ ਉਹਨੂੰ ਆਈਆਂ ਕਮੈਂਟਰ ਦੇ ਆ ਲੱਕੀ ਢਾਟ ਆ ਗਿਆ ਆਪਣਾ ਸਮਾਨ ਲੈਣ ਲੱਕੀ ਢਾਟ ਦੇਖੀ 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 ਹਾਂਜੀ ਮਾਣ ਸਮਾਨ ਜਿਹੜੇ ਕੀਤੇ ਜਾ ਰਹੇ ਇਹਨਾਂ ਨੂੰ ਵੀ ਸਪੈਸ਼ਲ ਤੌਰ ਤੇ ਮਾਣ ਦਿੱਤਾ ਜਾ ਰਿਹਾ ਹੈ ਲੱਕੀ ਢੱਟ ਜੀ ਅੱਜ ਦੇ ਟੀਮ ਦੇ ਔਰ ਸਰਪੰਚ ਸਾਹਿਬ ਸਮੁੱਚੀ ਗ੍ਰਾਮ ਪੰਚਾਇਤ ਪਿੰਡ ਦੇ ਸੰਬੰਧਿਤ ਸੱਜਣ ਲੱਕੀ ਢੱਟ ਮੁਬਾਰਕਬਾਦ ਸਮਝ ਜਾਂਦੇ ਨਾਲ ਸਾਡਾ ਸਾਥੀ ਕਮੇਟੀ ਸੱਤਪਾਲ ਹੀਰਾ ਇਹਦਾ ਹੀ ਮਾਣ ਸਮਾਨ ਕਰ ਦਿਓ ਜੀ ਮੇਰਾ ਤਾਂ ਮਾਣ ਸਮਾਨ ਹੋ ਗਿਆ ਜੀ ਸੱਤਪਾਲ ਹੀਰਾ ਦਾ ਮਾਣ ਸਮਾਨ ਕਰ ਦਿਓ ਧੰਨਵਾਦ ਕਰਦੇ ਹਾਂ ਪਵਾਰ ਰੱਖੀ ਜੀ ਬਹੁਤ ਵਧੀਆ ਸੋਹਣ ਸਾਡੇ ਵੀਰ ਜੀ ਪਵਾਰ ਤਕਰੀਬਨ ਹਰ ਮੇਲੇ ਦੀ ਕਿਹੜੇ ਬੰਦਾ ਸ਼ਿਕਾਰ ਪੜਦੇ ਕਿਉਂਕਿ ਸਤਾਕਸ਼ਰ ਮਿਲਦੇ ਰਹਿੰਦੇ ਆ ਸੱਤਪਾਲ ਹੀਰਾ ਦਾ ਮਾਣ ਸਮਾਨ ਕਰ ਦਿਓ ਸਾਥੀ ਕਮੇਟੀ ਦਾ ਜੀ ਧੰਨਵਾਦ ਕਰਦੇ ਜਿੰਨੇ ਪੱਤਰਕਾਰ ਮੇਰੇ ਵੀ ਪਹੁੰਚੇ ਨੇ ਹਾਂਜੀ ਜਗਵਿੰਦਰ ਸਿੰਘ ਰਾਜੂ ਗਰੇਵਾਲ ਨਿਊਜ਼ ਵਾਲੇ ਉਹਨਾਂ ਸਰਵਾਰ ਆ ਕੇ ਰੁਪਾ ਲੈ ਲਵੇ ਜਗਵਿੰਦਰ ਸਿੰਘ ਦੇ ਆਜੂ ਨਿਊਜ਼ੀਲੈਂਡ ਵਾਲੇ ਜਿਨ੍ਹਾਂ ਨੇ ਐਲਈਡੀ ਲਿਖੀਆਂ ਬੈਟਰੇਟ ਦੇ ਜਾਫੀ ਨੂੰ ਉਹਨਾਂ ਸਰਵਾਰ ਆ ਕੇ ਰੁਪਾ ਗਰੇਵਾਲ ਲਵੇ ਸੇਬੀ ਹੀਰੋ ਵੀ ਆ ਗਿਆ ਸਮਾਨ ਸੇਬੀ ਹੀਰੋ ਕਾਲਾ ਗਰੇਵਾਲ ਉਹ ਵੀ ਆਪਣਾ ਸਮਾਨ ਲੈਣ ਦੱਸਾ ਸਿੰਗਲਾ ਦੀਪੂ ਸਿੰਗਲਾ ਦੱਸਾ ਸਿੰਗਲਾ ਦੀਪੂ ਸਿੰਗਲਾ ਉਹ ਵੀ ਦੋਹੇ ਵੀ ਰੋਣ ਆ ਗਿਆ ਉਹ ਸਮਾਨ ਲੈਣ ਦੱਸਾ ਸਿੰਗਲਾ ਦੀਪੂ ਸਿੰਗਲਾ ਕਿਰਪਾ ਕਰਦੇ
ਨਾਲ ਸਾਡਾ ਵੀਰ ਕੁਲਦੀਪ ਜੀ ਮਾਨ ਅਜੀਤ ਦੇ ਪੁੱਤਰ ਹੈ ਭਾਈ ਜੀ ਸਾਡਾ ਮਾੜਾ ਮੋਟਾ ਵਧੀਆ ਲੱਗ ਜਾ ਕਰੋ ਕਿਉਂਕਿ ਤੁਹਾਡੇ ਨਾਲ ਹੀ ਅਸੀਂ ਹਾਂ ਕਿਉਂਕਿ ਤੁਹਾਡੀ ਜਿਹੜੀ ਕਲਮ ਪਰਦੇ ਕਿੱਥੇ ਦੀ ਕਿੱਥੇ ਬਚਾ ਦਿੰਦੀ ਹੈ ਬੰਦੇ ਨੂੰ ਇਸ ਕਰਕੇ ਮਾੜਾ ਮੋਟਾ ਸਾਡਾ ਧਿਆਨ ਹੈ ਤੁਹਾਡੀ ਬੰਦਿਆਂ ਦਾ ਮਹਿੰਦਰ ਉਦਾਸ ਵੀ ਆ ਕੇ ਸਨਮਾਨ ਲੈਣ ਮਹਿੰਦਰ ਸਿੰਘ ਦੀ ਭੈਣੀ ਤੋਂ ਮਹਿੰਦਰ ਉਦਾਸ ਸਿੰਘ ਜੀ ਕਮੇਟੀ ਮੈਂਬਰ ਮੇਰਾ ਵੀ ਰਹਿ ਗਿਆ ਭੁਲੇਖਰਾਂ ਨਾਂ ਲਾ ਕੇ ਲਿਆ ਉਹ ਜਾ ਕੇ ਸਾਨੂੰ ਦੱਸ ਦੇਵੇ ਇਤਰਾਜ਼ ਨਾ ਕਰੇ ਬਾਅਦ ਚ ਕੱਲ ਨੂੰ ਗੁੱਸਾ ਨਾ ਕਰੇ ਮੇਰਾ ਵੀਰ ਕੋਈ ਆਪਣੀ ਕਮੇਟੀ ਬਹੁਤ ਵੱਡੀ ਹੈ ਨਾ ਨਾਂ ਹੈਗਾ ਨਾ ਕੋਈ ਦਸ ਦਿਨ ਕੰਮ ਕੀਤਾ ਜਾਂ ਸਨਮਾਨ ਨਾ ਹੋਵੇ ਮਾੜੀ ਗੱਲ ਆ ਨੂਰੀ ਜੱਸਾ ਪਿੰਡੀ ਆ ਕੇ ਆਪਣਾ ਸਨਮਾਨ ਲਿਆ ਨੂਰੀ ਜੱਸਾ ਪਿੰਡੀ ਹੁਣ ਟੂਰਨਾਮੈਂਟ ਕਮੇਟੀ ਵੱਲੋਂ ਸਮਾਜਿਕ ਸੰਗਠਨਾਂ ਵੱਲੋਂ ਅੱਜ ਦੇ ਮੁੱਖ ਮਹਿਮਾਨ ਮੇਜਰ ਸਿੰਘ ਦੀ ਭੈਣ ਨੂੰ ਸਨਮਾਨ ਕਰ ਰਹੇ ਹਨ ਰਾਜਾ ਜੰਡੀ ਕਾਂਗਰਸੀ ਆਗੂ ਉਹਦਾ ਸਨਮਾਨ ਲੈਣ ਰਾਜਾ ਜੰਡੀ ਉਹਦਾ ਸਨਮਾਨ ਲੈਣ ਆ ਕੇ ਆਦਵਾਨ ਸਰਪੰਚ ਸ਼ੇਖ ਕੁਤਬ ਆਦਵਾਨ ਸਰਪੰਚ ਸ਼ੇਖ ਕੁਤਬ ਉਹ ਵੀ ਆਪਣਾ ਸਨਮਾਨ ਲੈਣ ਗ੍ਰੀਸਾਂ ਜੀ ਗੀਤਾ ਕਾਂਗਰਸ ਆਗੂ ਗ੍ਰੀਸਾਂ ਜੀ ਗੀਤਾ ਸੂਬਰ ਉਹ ਵੀ ਆਪਣਾ ਸਨਮਾਨ ਲੈਣ ਲਾਈਏ ਮੁੜ ਕੇ ਲਾਈਟਾਂ ਬੰਦ ਹੋ ਜਾਣਾ ਲਾਈਟਾਂ ਬੰਦ ਕਰ ਦੇਣੇ ਜਗਰਾਜ ਸਿੰਘ ਰਾਜਾ ਸਰਪੰਚ ਜੰਡੀ ਜਗਰਾਜ ਸਿੰਘ ਰਾਜਾ ਦੇ ਸਰਪੰਚ ਜੰਡੀ ਤੋਂ ਉਹ ਵੀ ਆਪਣਾ ਸਨਮਾਨ ਲੈਣ ਮੇਜਰ ਸਿੰਘ ਭੈਣੀ ਤੋਂ ਸਰਵਾ ਆ ਕੇ ਆਪਣਾ ਸਮਾਜ ਲੈਣ ਅਸੀਂ ਟਰਾਲੀ ਵਾਲੇ ਵੀਰਾਂ ਦੇ ਇੱਕ ਵਾਰੀ ਫਿਰ ਧੰਨਵਾਦ ਕਰਦੇ ਹਾਂ ਮਾਨਵ ਬਲਦੇਵ ਸਿੰਘ ਜੀ ਇੱਕ ਵਾਰ ਸਨਮਾਨ ਲੈਣ ਮਾਨਵ ਬਲਦੇਵ ਸਿੰਘ ਜੀ ਸਰਵਾ ਰਾਣੀ ਸਰਵਾਲ ਦਾ ਭਤੀਜਾ ਸਰਵਾ ਰਾਣੀ ਸਰਵਾਲ ਦਾ ਭਤੀਜਾ ਆ ਕੇ ਆਪਣਾ ਸਨਮਾਨ ਲਵੇ ਸਰਵਾ ਨੂਰੀ ਫੇਰੀ ਜਿਸਦਾ ਵੀਰ ਥੋੜਾ ਸਨਮਾਨ ਰਹਿੰਦਾ ਵਾ ਹਜੇ ਨੂਰੀ ਆ ਜਾਓ ਦੋ ਦਿਨ ਵੀ ਰਹਿੰਦੇ ਆਏ ਨੂਰੀ ਫੇਰੀ ਜਿਸਦਾ ਬਲਜੀਤ ਸਿੰਘ ਜੀ ਡਰਾਈਵਰ ਆ ਕੇ ਸਨਮਾਨ ਲੈਣ ਬਲਜੀਤ ਸਿੰਘ ਜੀ ਡਰਾਈਵਰ ਆ ਕੇ ਆਪਣਾ ਸਨਮਾਨ ਲੈਣ ਬਲਜੀਤ ਸਿੰਘ ਜੀ ਡਰਾਈਵਰ ਸਾਹਿਬ ਚਾਚਾ ਵਿੰਦਰ ਹੋ ਗਿਆ ਆਪਣਾ ਸਨਮਾਨ ਲੈਣ ਕਮੇਟੀ ਮੈਂਬਰ ਚਾਚਾ ਸੁਮਿੰਦਰ ਸਿੰਘ ਜੀ ਵਿੰਦਰ